देखो प्रशासन ना गलबात चली है सारी, एक कमेटी जिहड़ी संघर्ष करदी है, कमेटी 6-7 जथेबंदियां दे नुमाइंदे सीगे उहदे च गलबात च, उह गलबात दे विच मुख तौर ते गल रखी है कमेटी वालिआं ने साथियां दे, वी इक तां जिहड़ी गल होवे मुख मंत्री नाल होवे साडी गल, साडी कमेटी दी सिद्धी, क्योंकि गन्ने दे भाव दा मसला सरकार दा सिद्धा मुख मंत्री दे अख्तियार खेतर दा है, ਬੀਜ ਭਾਅ ਜਿਹੜਾ ਬੰਨਿਆ ਉਹ ਤੇ ਸਾਡੀ ਸਹਿਮਤੀ ਨਹੀਂ, ਉਹ ਭਾਅ ਸਰਕਾਰ ਵਧਾ ਕੇ ਸਾਡੀ ਮੁੱਖ ਮੰਤਰੀ ਨਾਲ ਗੱਲ ਹੋਵੇ, ਅਸੀਂ ਉੱਥੇ ਕਰਾਂਗੇ ਆਪਣੀ ਬੇਨਤੀ। ਦੂਜਾ ਉਹਨਾਂ ਨੇ ਰੱਖਿਆ ਵੀ ਜਿਹੜਾ ਫਸਲੀ ਖਰਾਬਾ ਹੈ, ਨੁਕਸਾਨ ਹੋਇਆ ਹੜਾਂ ਦਾ ਗੰਨੇ ਦਾ, ਉਹਦੇ 'ਚ ਖਾਸਾ ਨੁਕਸਾਨ ਹੋਇਆ ਗੰਨੇ ਦਾ, ਕੁਛ ਉਹ ਬਰਸਾਤਾਂ ਨੇ ਕਰਤਾ, ਹੜਾਂ ਨੇ ਕਰਤਾ, ਕੁਛ ਬਿਮਾਰੀ ਨੇ ਵੀ ਕੀਤਾ, ਕੋਈ ਇੱਕ ਕਿਸਮ ਹੈ ਗੰਨੇ ਦੀ, ਕਿਹੜੀ ਉਹ ਕਿਸਮ ਹੈ, ਉਹਦੀ ਗਰਦੌਰੀ ਸ਼ੁਰੂ ਕਰਾਈ ਜਾਵੇ। ਉਹ ਤੇ ਡੀਸੀ ਸਾਹਿਬ ਨੇ ਕਿਹਾ ਵੀ ਮੈਂ ਅੰਮ੍ਰਿਤਸਰ ਤੇ ਹੁਸ਼ਿਆਰਪੁਰ ਦੇ ਵਿੱਚ, ਗੁਰਦਾਸਪੁਰ ਤੇ ਹੁਸ਼ਿਆਰਪੁਰ 'ਚ, ਅਸੀਂ ਦੋਵੇਂ ਜ਼ਿਲ੍ਹਿਆਂ ਦੇ ਵਿੱਚ ਇਹ ਗਰਦੌਰੀ ਤਕਰੀਬਨ 20 ਤੱਕ ਮੁਕੰਮਲ ਕਰ ਲਾਂਗੇ। ਤੇ ਅਗਲੀ ਉਹਨਾਂ ਨੇ ਕਿਹਾ ਵੀ ਜਿਹੜੀਆਂ ਹੈਗੀਆਂ ਗੰਨੇ ਦੇ ਭਾਅ ਨਾਲ ਤੇ ਖਰਾਬੇ ਦੇ ਮਾਮਜੇ ਦੀ ਗੱਲ, ਵੀ ਇਹ ਮੁੱਖ ਮੰਤਰੀ ਪੱਧਰ ਦੀ ਗੱਲ ਹੈ ਤੇ ਮੁੱਖ ਮੰਤਰੀ ਨੇ ਦੇਣਾ ਹੁੰਦਾ, ਉਹਦੀ ਤੁਹਾਡੇ ਨਾਲ ਇਧਰੋਂ ਮੰਗ ਸੀ ਵੀ ਸਾਡੀ ਸੀਟਿੰਗ ਮੁੱਖ ਮੰਤਰੀ ਨਾਲ ਹੋਵੇ, ਉਹ ਕਹਿੰਦੇ ਸੀ ਵੀ ਕਿਸੇ ਮੰਤਰੀ ਨਾਲ, ਉਹ ਰੱਦ ਕਰਤੀ, ਆਪਾਂ ਮੁੱਖ ਮੰਤਰੀ ਨਾਲ ਰੱਖ ਕੇ ਆਈਆਂ ਕਮੇਟੀ, ਵੀ ਮੁੱਖ ਮੰਤਰੀ ਨਾਲ ਹੀ ਮੀਟਿੰਗ ਹੋਵੇ, ਕਿਉਂਕਿ ਉਹਦੀ ਪੱਧਰ ਦੇ ਇਹ ਮਸਲੇ ਆ, ਫਿਰ ਉਹ ਹੱਲਾ। ਜੇ ਗੱਲਾਂ ਨਹੀਂ ਹੁੰਦੀਆਂ ਫਿਰ ਇਹ ਧਰਨਾ ਦਗਾ ਦਗਾ। ਪ੍ਰਸ਼ਾਸਨ ਦਾ ਜਿਹੜੀ ਅੱਜ ਗੱਲਬਾਤ ਹੋਈ ਆ ਉਹਦਾ ਸਿੱਟਾ ਕੀ ਨਿਕਲਿਆ? ਸਿੱਟਾ ਦਾ ਗੱਲ ਰੱਖਿਆ ਹੈ ਉਹਨਾਂ ਕੋਲੇ, ਸਿੱਟਾ ਤਾਂ ਹੁਣ ਉਹਨਾਂ ਨੇ ਕੱਢਣਾ ਹੈ, ਜੇ ਉਧਰੋਂ ਗੱਲਬਾਤ ਦੀ ਗੱਲ ਆ ਜਾਂਦੀ ਹੈ ਫਿਰ ਹੁਣ ਕਮੇਟੀ ਹੈ ਸਾਡੀ ਜਿਹੜੀ, ਇਹਨਾਂ ਕੋਲੇ ਗੱਲ ਆਉਣੀ ਹੈ। ਜਿੰਨੀ ਗੱਲ ਮੈਂ ਉਹਦੇ ਵਿੱਚ ਸੀਗਾ, ਮੈਂ ਭਾਵੇਂ ਗੱਲਬਾਤ ਦੇ ਇਨਵੋਲਵ ਸੀਗਾ ਵਿੱਚ, ਪਰ ਅਧਿਕਾਰ ਉਹਨਾਂ ਦੇ ਖੇਤਰ 'ਚ ਆ। ਜਦੋਂ ਹੁਣ ਗੱਲਬਾਤ ਆਊਗੀ ਉੱਥੋਂ ਇਹਨਾਂ ਨੇ ਫਿਰ ਫੈਸਲਾ ਜਿਹੜਾ ਕਰਨਾ ਵੀ ਕਿੰਨੀ ਗੱਲ ਕਹੀ ਜੀ ਆਉਂਦੀ ਆ ਪ੍ਰਸ਼ਾਸਨ ਦੱਸਦਾ, ਉਹ ਤੋਂ ਬਾਅਦ ਤਾਂ ਫੈਸਲਾ ਇਹਨਾਂ ਨੇ ਕਰਨਾ ਵੀ ਕੀ ਚੱਕਣਾ ਕਰਨਾ। ਜਿਹੜਾ ਪੁਲਿਸ ਤੇ ਕਿਸਾਨਾਂ ਵਿੱਚ ਜਿਹੜੀ ਧੱਕਮੁੱਕੀ ਗੱਲ ਹੋਈ ਹੈ, ਲੀਡਰਾਂ ਨੂੰ ਇਜਾਜ਼ਤ ਲੈ ਗਿਆ, ਇਸ ਨੂੰ ਕਿਸ ਤਰ੍ਹਾਂ ਦੇਖੋ? ਉਹਦੀ ਤਾਂ ਅਸੀਂ ਨਿਖੇਧੀ ਕੀਤੀ ਆ, ਪਹਿਲਾਂ ਹੀ ਨਿਖੇਧੀ ਆ ਗਈ, ਉਹਨਾਂ ਤੇ ਕੋਈ ਪਰਚੇ ਪੁਰਚੇ ਦੀ ਕੋਈ ਕਾਰਵਾਈ ਸੀ ਪੁੱਛਿਆ ਜੀ, ਉਹ ਕਹਿੰਦੇ ਕੋਈ ਪਰਚਾ ਦਰਚਾ ਨਹੀਂ ਹੋਇਆ, ਉਹ ਹੈ ਨਹੀਂ। ਜੇ ਹੋਣਗੇ ਤਾਂ ਪਰਚਿਆਂ ਵਾਸਤੇ ਵੱਖਰਾ ਹੋ ਜਾਊਗਾ। ਦੇਖੋ ਰਾਤ ਵੀ ਜਿਹੜੀ ਸੀਗੀ ਗੱਲ, ਸਿਚੁਏਸ਼ਨ ਹੋਰ ਸੀਗੀ, ਕਿਉਂਕਿ ਕੁਛ ਜਥੇਬੰਦੀਆਂ ਦੇ ਜਿਹੜੇ ਆਗੂ ਸੀ ਉਹ ਤਾਂ ਉਹਨਾਂ 'ਚ ਤਾਂ ਕੋਈ ਆਇਆ ਨਹੀਂ, ਸਾਡੀ ਵੀ ਫੋਨ ਤੇ ਉਹਨਾਂ ਨੇ ਗੱਲਾਂ ਹੋਈਆਂ, ਹੋਈਆਂ ਨੇ ਗੱਲਾਂ ਐਸੇ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਇਹਨਾਂ ਨੇ ਹੁਣ ਕੀਤੀਆਂ ਨੇ, ਵੀ ਹੋ ਜਾਊਗਾ ਜੀ, ਖਰਾਬੇ ਦਾ ਮਾਮਲਾ ਵੀ ਹੋ ਜਾਊਗਾ ਤੇ ਇਹਦੀਆਂ ਗਰਦੌਰੀਆਂ ਵੀ ਹੋ ਜਾਣਗੀਆਂ, ਤੇ ਭਾਅ ਦਾ ਤਾਂ ਕੋਈ ਗੱਲ ਹੋਈ ਨਹੀਂ। ਅਸਲ 'ਚ ਜਿਹੜੀ ਕਮੇਟੀ ਸੀ ਸਾਡੀ ਇੱਥੇ ਜਨ ਸੰਘਰਸ਼ ਕਰ ਰਹੀ ਸੀ, ਉਹਨਾਂ ਦੀ ਇਸ ਗੱਲ 'ਤੇ ਯਕੀਨ ਨਹੀਂ ਖੜਿਆ, ਉਹਨਾਂ ਦੇ ਗੱਲ ਵਿਸ਼ਵਾਸ ਨਹੀਂ ਹੋਇਆ ਉਹਨਾਂ ਨੂੰ ਬਾਰੇ। ਸਰਕਾਰਾਂ ਨਾਲ ਗੱਲਾਂ ਹੋ ਵੀ ਜਾਂਦੀਆਂ ਨੇ, ਟੁੱਟ ਵੀ ਜਾਂਦੀਆਂ ਨੇ, ਵੀ ਅਸਲ 'ਚ ਬਿਨਾਂ ਮੂੰਹ ਮੱਥਾ ਬਣੇ ਕਿਸੇ ਗੱਲ ਦਾ ਅਸੀਂ ਕਿਵੇਂ ਜਾਈਏ? ਦੇਖੋ ਜੇ ਸਰਕਾਰ ਇਹਦਾ ਕੋਈ ਨਿਬੇੜਨਾ ਚਾਹੁੰਦੇ, ਸਰਕਾਰ ਦੇ ਪਾਸੇ ਇੱਕ ਮਿੰਟ ਦੀ ਗੱਲ ਹੈ, ਮੁੱਖ ਮੰਤਰੀ ਕਵੇ ਇਹਨਾਂ ਨੂੰ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਖੇਤੀਬਾੜੀ ਮੰਤਰੀ ਦਾ, ਖੇਤੀਬਾੜੀ ਮੰਤਰੀ ਕੋਲੇ ਕੋਈ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਮੁੱਖ ਮੰਤਰੀ ਕੋਲੇ ਸਾਰੇ ਅਧਿਕਾਰ ਹੈ, ਮੁੱਖ ਮੰਤਰੀ ਨੂੰ ਸੀਟਿੰਗ ਦੇ ਸਕਦਾ ਹੈ, ਜਿਵੇਂ ਕਮੇਟੀ ਵਾਲੇ ਸਾਥੀਆਂ ਨਾਲ ਗੱਲ ਹੋਈ ਹੈ, ਜੇ ਮੁੱਖ ਮੰਤਰੀ ਨੂੰ ਮੀਟਿੰਗ ਦੇ ਦਿੰਦਾ ਧਰਨਾ ਇਹ ਪੋਸਟਪੋਨ ਕੀਤਾ ਜਾਵੇ।